माही तू अज लैक्चर च क्यों नहीं आई? यार मेरा मन नहीं सी, नाले इन्नी गर्मी जे विच तू सूट किवें पा लेनी आ? मैथों तां इन्नी गर्मी च टॉप ही नहीं पाए जांदे। यार आ की है तू देसी जी बनी फिरदी आ, हाँ थोड़ी टौर टूर कढ लिया कर, नाले आ सूट जे पाई फिरदी आ, जीन जून भी पा लिया कर कुछ। ना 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 मेरे वास दी गल नहीं है जीन टॉप पाउणा, नाले बाकी तैनूं पता तां है नाले माही मेरे घर दे नहीं अलाउ करदे हैगे, नाले हुण तां कल्ला बीरा है, जदों मम्मी डैडी जिउंदे सी मैं तां उदों भी नहीं सी पाउंदी, नाले बीरा तां वैसे ही मैनूं कुछ नहीं कहिंदा हैगा, मेरा आपदा ही मन जा नहीं मन्नदा की शरीर दी नुमाइश जी करनी। आह तेरी सोच है, तेरी यह देसी जी लुक करके तैनूं ताइयों कोई मुंडा पसंद नहीं करता, इधर देख डेली प्रपोज आते रहते ने, नाले पिछले साल भी तैनूं कोई प्रपोज नहीं आया तो ऐदक ही नहीं तैनूं आना। ले मैं की करवाना प्रपोजा तो, नाले मैं कॉलेज पढ़न जानी हाँ प्रपोज करवा नहीं जाती हैगी, नाले मेरे घर दे मेरे वास्ते मुंडा आप ही चूज करे, साढ़े घर नहीं अलाउ करते चीज़ा, भावें तेरे घर दे अलाउ करन या ना करन, और देख तेरा रांझा सामने खड़ा है। सौ तुरे फिरते ने हजे, नाले मैं नहीं हजे गल्लां ध्यान दिंदी। सत श्री अकाल जी, मैं थोनू नहीं बुलाया जी, मैं तो उन्होंने गल करनी है। सत श्री अकाल जी। हाँ दस की प्रॉब्लम है, किन्ने दिन हो गए तेन देखदी नू, रोज इत्थे खड़ जाना आके। मन्या कि मैं थोड़े रच खड़ जाना जी, पर थोनू परेशान तो नहीं करता, नाले मैं ना थोड़े नाल एक गल करनी सी। हाँ दस। मैं ना जी थोनू पसंद करना है। मेरे कोल ना आ सब चीज़ां वास्ते टाइम नहीं हैगा। कमाल है जी, मैं अपना सारा टाइम थोनू दे रखिया ते तुसी कहने हो मेरे लिए टाइम ही नहीं हैगा। ओ प्रॉब्लम तेरी है मेरी नहीं, मैं नहीं तैनूं चिट्ठी पाके बुलाया इत्थे, चल माही। कमाल है यार, जिन्नी देखूं देसी लगदी है उदों तो बना एटीट्यूड, पर कोई ना बच के जाएंगी कत्ते, नाले आखर नूं पानी तां पुलां दे थलों दी लंघू। ले दस मसा एक प्रपोज आया सी उन्हें भी ठुकरा दता तू, मेरा बैठा। सत श्री अकाल भीरे। सत श्री अकाल। सत श्री अकाल। आ जा हरमन, मैं तो कदों का डीकी आना तेनों, मैनू तो एवें हुंदा वि जदों तू कॉलेज भाग गई तेनों नाल दी नाल ही छुट्टी मिल जाए, तू घर आ जाए, मैनू तो आह सारा करना बड्डू खाऊ करता तेरी सौ। ले जे जी नहीं लगता भीरे फिर ब्याह करा लै, नाले मैनू भाभी का सुख हो जू। जा परे ब्याह करा लै, आस नहीं थी ब्याह गल कहेंगी। और माही ठीक है तू? हाँ जी वधिया, तुसी दसो। वधिया वधिया, खड़ेगा तू? हाँ माही तू बैठ, मैं तेरे लिए चाह बना के लियानी आ। एदे कोल तां कदों दी बैठण लई तैयार आ, ए बैठावे वी तां सही देसी जा। हेलो की सोची आनी है माही, बैठ जा। होर कॉलेज किवें चल रहा? पढ़ाई तां वधिया चलदी आ, हुण हरमन दी वी गल्लां ते गौर कर लो। किहड़ी गल ते? कोई चंगी जी कुड़ी देख के ब्याह कर लो। ओ माही तू तो पढ़ी लिखी तेन तो आप ही पता है चंगी जी कुड़ी कितने मिलती है यार अजकल, अजकल तो तेन पता ही है जमाना बहुत माड़ा है। कई बार लागे बन्ने भी वधिया कुड़ी होंदी है, कई बार अपना ही नहीं ध्यान जाता। ये की कर रही है कुड़ी तू? तेन ये देख माही 50 बार समझाता मैं, यही सारिया चीज़ा तू ना खेत चढ़ती, तू ए किवें भुल जानी है भी तू मेरी भैन की सहेली है यार, तू तो बड़े बेस्ट हूँ पाई फिर है ते तेनू मैं देसी जे दे मगर क्यों पई है यार, की चक्कर है मैं किवें पसंद आ गया तेनू? तू ही तो देसी है, जो मैं पसंद है ओदा तो मैं देसी घ्यो भी नहीं खाती। वो बस आ डायलॉग ना मेरे ते नहीं चलने, तेरे गल सुन ले कुड़िए, मैं तेरा ना एक घर आना ही बंद कर दूँ जे तेरे आही हरकत रही, ठीक है? चल चलती बने तू, सुनदा नहीं तेनू हरमन भी ना पता नहीं कहे जी कुछ रही है, मैं नहीं सोचती यार भी बंदे की फिर की कर दिमाग ही हल्या। आ लो वीरे चाह, नाले माही कित्थे है? माही चली गई, उन्हें फोन जा आ गया सी कहिंदी काम है। काम है दसी भी नहीं चली गई? चल मैनू तो चाह पिया दे, माही नूं पियानी सी। नहीं वीरे लो चाह पियो, बह जा तू भी पी ले।
हाले गया नहीं, बेइज्जती करवा के इत्थे खड़ा। मैं ना थोड़ी वेट करदा सी। वेट? प्रपोज तुहानू करदा वां ते वेट मेरी कर रहा। कम सी थोड़े तक, जिहड़ा दुख थोड़ा उही दुख मेरा। दुख बहुतियां बुझारता ना पा, साफ साफ दस। बुझारता नहीं जी, मैं तां गल बड़ी सीधे तरीके नाल करदा है। नाले इन्ने सोहने हुसन दे विच ऐसा दिमाग तो नहीं हो सकता जिहड़ा गल ना समझे। की मतलब, कहना की चाहुंदा है? मतलब तो सीधा है जी, भी तुसी हरमन दे भाई नूं पसंद करदे हो। तैनू किवें पता? मैनू किवें पता? वो एक कुड़ी दा ना घर पिंड दी परले पासे होवे ते उह आ 3 किलोमीटर दा घेरा पा के आपदी सहेली दे घर विच्चों चाह पानी पी के जावे ते उह वी आ धुप्पे धुप्पे रंग काला कराउंदी। नाले आशकां दे दर्द तां आशके समझदे ने। दर्द समझण दा तां ही फायदा है जे दर्द दा कोई तोड़ मिले। आए हाए, दर्द दा तोड़ तां हैगा। मतलब की है? मतलब तां सीधा है, तू मेरा हल करा दे ते तेरे टिब्बियां दे पानी चढ़न दी जिम्मेवारी मेरी। मतलब की? मतलब तां दस, गल समझ नहीं आई मैनूं। इक तां ना तैनूं हर गल दा मतलब दसणा पैंदा है। ਉਹ ਸਿੱਧੀ ਜੀ ਗੱਲ ਹੈ, ਤੂੰ ਹਰਮਨ ਦੇ ਮੂੰਹ 'ਚੋਂ ਹਾਂ ਕਢਵਾ ਦੇ ਅਤੇ ਫਿਰ ਮੈਂ ਦਊਂਗਾ ਤੈਨੂੰ ਸਕੀਮ। ਉਹਦਾ ਭਾਈ ਤਾਂ ਤੇਰੇ ਪਿੱਛੇ ਮਰਦਾ ਫਿਰੂਗਾ। ਬਸ ਇੰਨੀ ਨਿੱਕੀ ਜਿਹੀ ਗੱਲ ਆ, ਅੱਜ ਤੋਂ ਹਰਮਨ ਤੇਰੀ, ਬਾਕੀ ਤਾਂ ਤੂੰ ਆਪੇ ਸਮਝਦਾਰ ਹੈ। ਪੱਕੀ ਗੱਲ ਹੈ? ਇਹਦਾ ਮਤਲਬ ਕੰਮ ਫਾਈਨਲ ਸਮਝਾਂ? ਡਨ। ਚੱਲ ਬੈਠ ਫਿਰ ਮੋਟਰਸਾਈਕਲ 'ਤੇ, ਤੈਨੂੰ ਘਰ ਛੱਡੀ ਜਾਊਂਗਾ, ਇੱਥੇ ਧੁੱਪ 'ਚ ਕਿੱਥੇ ਮਰਦੀ ਫਿਰੇਂਗੀ। ਇਹਨੂੰ ਹੀ ਕੱਸੀ ਜਾਓਗੇ? ਇੱਧਰ ਦਿਲ ਦੀਆਂ ਵੀ ਧਾਰਾਂ ਢਿੱਲੀਆਂ ਨੇ, ਕਦੀ ਇਹਨਾਂ ਨੂੰ ਵੀ ਕੱਸ ਦਿਓ। ਬਕਵਾਸ ਨਾ ਕਰਿਆ ਕਰ ਤੂੰ ਹਰਮਨ, ਆ ਮਾਹੀ ਆਈ ਹੈ। ਚੱਲ ਮਾਹੀ, ਚੰਗਾ ਵੀਰੇ ਜਾਂਦੇ ਹਾਂ। ਚੰਗਾ ਚੰਗਾ, ਧਿਆਨ ਨਾਲ ਜਾਇਓ। ਕੁੜੀ ਦਾ ਵੀ ਨਾ ਦਿਮਾਗ ਹੀ ਹਿੱਲਿਆ ਹੋਇਆ, ਕਿੱਦਾਂ ਸੋਚ ਸਾਡੇ ਵਾਲੀ ਦੀ ਲੱਕੜੀ ਆ, ਦਿਮਾਗ ਹੀ ਨਾ ਹਿਲਾ ਦੇ ਉਹਦਾ ਵੀ। ਟਾਈਮ ਵੀ ਬਹੁਤ ਹੋ ਗਿਆ, ਬੱਸ ਨਹੀਂ ਆਈ ਹਜੇ ਤੱਕ। ਲੈ ਇਹ ਆ ਗਿਆ ਫਿਰ। ਤੈਨੂੰ ਕੀ ਕਹਿੰਦਾ ਇਹ? ਤੈਨੂੰ ਨਹੀਂ ਪਤਾ ਕਿੰਨੀ ਬਕਵਾਸ ਕਰਦਾ। ਵੇਟ, ਰੁਕ ਜਾ, ਦੇਖ ਤਾਂ ਲੈਂਦੇ ਕਹਿੰਦਾ ਕੀ ਆ ਇਹ। ਕਹਿਣਾ ਕੀ ਹੈ, ਉਹੀ ਬਕਵਾਸ ਫਿਰ ਕਰਨੀ ਹੋਣੀ ਇਹਨੇ। ਤੂੰ ਚੁੱਪ ਕਰ। ਸਤਿ ਸ਼੍ਰੀ ਅਕਾਲ ਜੀ, ਸੋਚਿਆ ਹੀ ਫਿਰ ਕੱਲ੍ਹ ਬਾਰੇ ਕੁਝ? ਸੋਚਣਾ ਕੀ ਹੈ, ਨਾਲੇ ਪਲੀਜ਼ ਇੱਥੇ ਬਾਰ ਬਾਰ ਗੇੜੇ ਕੱਢ ਕੇ ਸਾਡਾ ਜਲੂਸ ਨਾ ਕੱਢੋ। ਉਹ ਤੂੰ ਚੁੱਪ ਕਰ ਜਾ, ਅਗਲੀ ਦੀ ਵੀ ਤਾਂ ਸੁਣ ਲੈਂਦੇ। ਤੁਸੀਂ ਆਪਦਾ ਕੰਟੀਨਿਊ ਕਰੋ। ਜਲੂਸ ਨਹੀਂ ਕੱਢਦਾ ਜੀ, ਮੈਂ ਤਾਂ ਤੁਹਾਨੂੰ ਪਿਆਰ ਕਰਦਾਂਗਾ, ਜੇ ਨਹੀਂ ਯਕੀਨ ਤਾਂ ਅਜਮਾ ਕੇ ਦੇਖ ਲਓ। ਬਾਕੀ ਮੈਨੂੰ ਪਤਾ ਵੀ ਆਪਣਾ ਵਿਆਹ ਤਾਂ ਨਹੀਂ ਹੋ ਸਕਦਾ, ਪਰ ਤੁਸੀਂ ਕਦੇ ਅਜਮਾ ਕੇ ਵੇਖਿਓ, ਪਿਆਰ ਤੁਹਾਨੂੰ ਬਹੁਤ ਕਰਦਾ, ਜਾਣ ਦੇਣ ਨੂੰ ਵੀ ਤਿਆਰ ਹਾਂ ਤੁਹਾਡੇ ਵਾਸਤੇ ਤਾਂ। ਅੱਛਾ, ਵਿਆਹ ਕਰਾ ਨਹੀਂ ਸਕਦੇ ਅਤੇ ਪਿਆਰ ਵਾਲਾ ਢਿੰਡੋਰਾ ਤੁਸੀਂ ਪਿੱਟੀ ਜਾਂਦੇ ਹੋ, ਦੇਖ ਲੈ। ਹਰ ਇੱਕ ਪਿਆਰ 'ਚ ਵਿਆਹ ਜ਼ਰੂਰੀ ਨਹੀਂ ਹੁੰਦਾ, ਤੂੰ ਗੱਲ ਕਰਕੇ ਤਾਂ ਦੇਖ ਲਾ, ਤੈਨੂੰ ਸੱਚ ਦੱਸੀ ਜਾਂਦਾ। ਯਾਰ ਮੈਂ ਕਿਵੇਂ ਗੱਲ ਕਰਾਂ? ਲੈ ਗੱਲ ਤਾਂ ਕਰਕੇ ਦੇਖ ਲਾ, ਤੈਨੂੰ ਅਗਲਾ ਇੰਨਾ ਦਿਲੋਂ ਪਿਆਰ ਕਰਦਾ ਵਾ। ਨਹੀਂ ਪਰ ਵੀਰਾ, ਉਹ ਵੀਰੇ ਨੂੰ ਤਾਂ ਪਤਾ ਲੱਗੂਗਾ ਜੀ ਜੇ ਕੋਈ ਆਪਣੇ 'ਚੋਂ ਗੱਲ ਲੀਕ ਕਰੂਗਾ। ਬਾਕੀ ਇਸ਼ਕ ਦੀਆਂ ਰਮਜਾਂ ਤਾਂ ਗੁੱਝੀ ਰਹਿਣ ਤਾਂ ਠੀਕ ਨੇ, ਬਾਕੀ ਲੋਕਾਂ ਨੂੰ ਪਤਾ ਲੱਗ ਜਾਂਦਾ, ਪਰ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਆਪਣੀ ਗੱਲ ਕਿਤੇ ਲੀਕ ਨਾ ਹੋਵੇ। ਇੱਕ ਵਾਰੀ ਤੂੰ ਦੋਸਤ ਤਾਂ ਬਣ ਕੇ ਦੇਖ ਲਾ, ਬਾਕੀ ਨਹੀਂ ਤੁਹਾਡਾ ਅਗਰ ਰਿਲੇਸ਼ਨ ਚੱਲੇ ਤਾਂ ਤੁਸੀਂ ਬ੍ਰੇਕਅਪ ਕਰ ਲਿਓ। ਬਾਕੀ ਇੱਕ ਵਾਰ ਮੈਨੂੰ ਅਜਮਾ ਕੇ ਤਾਂ ਦੇਖੋ ਜੀ, ਤੁਹਾਨੂੰ ਮੇਰੇ ਫੇਸ ਤੋਂ ਲੱਗਦਾ ਵੀ ਮੈਂ ਤੁਹਾਨੂੰ ਕਦੇ ਧੋਖਾ ਦਊਂਗਾ। ਹਾਂ ਤਾਂ ਕਰਦੇ ਹੁਣ, ਇੰਨਾ ਕਰਦਾ ਤੈਨੂੰ ਮਾਹੀ ਵੀਰਾ। ਕੋਈ ਗੱਲ ਨਹੀਂ, ਤੂੰ ਛੱਡ ਵੀਰੇ ਨੂੰ, ਤੂੰ ਹਾਂ ਕਰਦੇ ਤੈਨੂੰ ਕਿੰਨਾ ਪਿਆਰ ਕਰਦਾ ਉਹ। ਬਾਕੀ ਅਜਮਾ ਕੇ ਵੇਖਿਓ। ਹਾਂ ਕਰ, ਧੋਖਾ ਨਹੀਂ ਦਿੰਦਾ ਤੁਹਾਨੂੰ। ਚੱਲ ਹੁਣ ਬਸ ਬੜੇ ਨਖਰੇ ਨਾ ਕਰ।
हां कर दे उन्हूं। बस भी कर जो, हूं बड़ा इश्क मुश्क हो गया। नाले गल सुन, आप मूवी वेखन चलिए। यार मेरा बड़ा जी करता। ओ नहीं नहीं, मैं नहीं जाना। मन जो यार, चलते हैं। यार ला दे कोई बहाना तू। देखे बीरा फिर बोलूगा मैनू। कोई गल नहीं, बीरा ने छोड़ दे, आप चलते हैं। नाले तू बीरे नु फोन चला देना, कोई बहाना। फोन करके कह दे भी अज कोई ट्यूशन क्लास लगूगी। चलते देख दिया। हाँ हरमन। बीरे आज साड़ी एक्स्ट्रा क्लासेस लगन गी हां। ओहो मैं तो ऐसे भी आएंगी, तू जा बनाएंगी। चल कोई नहीं तू ला ले एक्स्ट्रा क्लास, ध्यान नाल पढ़ी जंगा। मैं सोचा चल एक बारी बीरे नु दस दमा। ओ चल ए तां सियानी गल है, चल ध्यान नाल पढ़ी जंगा तू। चल ठीक है बीरे। आहो चल ठीक है, आ जी टाइम नाल, कोई जे लोड हुई मैनू फोन कर दी, मैं आके ले जाऊंगा तेनू। चंगा बीरे। आहो ठीक है। क्यों कहा सी ना बन गई ना गल, हुण चलिए आपां, लेट कदों होना। ओ गल नहीं यार, मैं बीरे नूं पहली बारी झूठ बोलिया जिंदगी च। चल कोई गल नहीं यार, अपनी फ्रेंड लई इन्ना क नहीं कर सकदी। नाले जिंदगी दे विच इन्ना क एंजॉय तां जरूरी आ। आ जाओ छेती। चल किते फिल्म दा टाइम लंघ जे। कुछ नहीं, बस थोड़ा जा सिर जा दुखी जांदा। ले सिर तां मैं तेरा 1 मिनट च हटा देने आ, हुणे ले ही लेचे वाली चाय बना के। चल ठीक है बना के रख, कैंड जी चाय। ठीक है वीरे, तू भी बह जा, तेरे लिए बना के ल्यौनी आ। अज तां मैं चाय पी के ही जाऊं। कोई नहीं बह जा। हां जी की होया, सिर बड़ा दुख रहा थोड़ा। हाँ भाई सिर दुख रहा। ले मैं कोड़ देनी है, पट्टा ते सिर रख लो। हाँ मैं दस तू जमा कर ली, तेन रिश्ते की समझ नहीं हैगी। मैं 50 बारी कहता तू मेरी भैन की ना सहेली है, ते तू की बकवास लाइए कद कुछ ना कुछ। ये इन्ना जिसम जो फालतू है ना, एवं ना बेचन, जो सोहनी है तो इन्हू सामभ के रख ल, समझ आई। चक किताबों डंडी फड़ ते नाले ना मेरी भैन नाल दोबारे देखना जावी, ते गेट अंदर वड़न की तो कोशिश ही ना करी। सुन गया तेन, चक किताबों डंडी फड़न। अकल नहीं हैगी जमा बिकाऊ तो ना बनो। हाँ नाले मैं देसी जहा जरूर हाँ, यदा मतलब बक्याऊ नहीं है भी तेरिया चुटकिया से नच। चलो हरमन, हरमन कादा गुस्से च, मेरी गल सुन ल, अज तो बाद ना माही इस घरे पैर नहीं रखूगी। क्यों वीरे की गल हो गई? कुछ गल्ला ना कहने वाली भी नहीं होंगी, तेन कहता बस उसे ध्यान दे। कोई बारो गल पता लगे वीरे? की गल बारो ते अंदरों, बस जिनी तेन गल कहती उसे कंसनट्रेट कर, ठीक है ना। नहीं आनी चाहिए, नहीं आनी चाहिए बस, ठीक है। ते तेरा कोई कॉलेज चो भी कनैक्शन नहीं चाहिए, सुन गया। माही ने भी पता नहीं की हो गया, फोन नहीं चक रही मेरा। इदा कर दिया सैमी ने लाने फोन। हेलो। हेलो जान की हाल ने? मैं तो ठीक हाँ, तुम दसो कि? मैं भी ठीक हाँ, तो हूँ थोड़ी आवाज सुन गई, हूँ तो गड्डी वागो वाग है। मैं तो थोड़े ना गल करनी सी।
ਉਹਨਾਂ ਮਾਹੀ ਮੇਰਾ ਫੋਨ ਨਹੀਂ ਚੱਕ ਰਹੀ। ਵੀਰਾ ਨਾ ਗੁੱਸੇ 'ਚ ਹੈ, ਕੱਲ੍ਹ ਮੈਨੂੰ ਉਹਨਾਂ ਨੇ ਕਿਹਾ ਵੀ ਮਾਹੀ ਨਾਲ ਬੋਲਣਾ ਨਹੀਂ ਹੈਗਾ। ਉਹ ਫਿਰ ਇਹਦੇ ਵਿੱਚ ਘਬਰਾਉਣ ਵਾਲੀ ਕੀ ਗੱਲ ਹੈ, ਅਗਲੀ ਨੂੰ ਕੋਈ ਕੰਮ ਹੋ ਗਿਆ ਹੋਣਾ ਹੈ, ਤੂੰ ਕਿਉਂ ਟੈਨਸ਼ਨ ਲੈਂਦੀ ਹੈ। ਨਾਲ ਇੱਕ ਗੱਲ ਦੱਸਾਂ, ਤੇਰੇ ਕੰਨੀ ਨਾ ਰਾਤ ਕੁਝ ਪੈਂਡਿੰਗ ਰਹਿ ਗਿਆ ਸੀ। ਅੱਛਾ, ਕੀ ਪੈਂਡਿੰਗ ਰਹਿ ਗਿਆ ਸੀ? ਭੁੱਲ ਗਏ? ਦੇ ਦਿਓ ਫਿਰ। ਮੈਂ ਦੋ। ਅੱਛਾ ਠੀਕ ਹੈ, ਅੱਖਾਂ ਬੰਦ ਕਰੋ। ਕਰਨੀ ਆ। ਹਾਏ ਹਾਏ ਹਾਏ, ਮੈਂ ਤਾਂ ਗੱਲ ਬਣਾਤੀ, ਹੁਣ ਤੁਸੀਂ ਵੀ ਦੇ ਦਿਆ ਕਰੋ। ਮੈਂ ਤਾਂ ਦੇ ਦੂੰ, ਪਰ ਤੁਹਾਡੇ ਲਈ ਮਿੱਠੀ ਬਹੁਤ ਹੈ। ਅੱਛਾ ਜੀ, ਰਿਪੀਟ 'ਚ ਨਹੀਂ ਤੁਸੀਂ ਕੁਛ ਦਿੰਦੇ ਮੈਨੂੰ? ਲਓ ਹੋ ਜਾਓ ਫਿਰ ਤਿਆਰ, ਲਓ ਫੋਨ ਮੜਾ ਗੱਲ ਦੇ ਲਵੇ ਲਾ ਲਓ। ਹਾਂਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਪਤਾ ਸਾਰੀ ਰਾਤ ਨਹੀਂ ਸੁੱਤੀ, ਤੁਹਾਡੇ ਬਾਰੇ ਸੋਚੀ ਗਈ ਮੈਂ ਤਾਂ। ਅੱਛਾ, ਤੁਸੀਂ ਮੈਨੂੰ ਪਿਆਰ ਕਰਦੇ ਹੋ? ਹਮੇਸ਼ਾ ਕਰੋਂਗੇ? ਛੱਡ ਦਿੱਤਾ ਨਹੀਂ ਮੈਨੂੰ ਕਦੇ? ਅੱਛਾ ਜੀ, ਹਰਮਨ ਕੱਟਤਾ ਵੀਰੇ? ਹੈਲੋ, ਕੌਣ ਬੋਲਦਾ ਵੀ ਤੂੰ? ਗੱਲ ਸੁਣ ਲੈ ਮੇਰੀ, ਜਿਹੜਾ ਮਰਜ਼ੀ ਬੋਲਦਾ ਹੋਵੇ, ਮੈਂ ਭਾਈ ਬੋਲਦਾ ਹੁੰਦਾ, ਅਤੇ ਅੱਜ ਤੋਂ ਬਾਅਦ ਨਾ ਜੇ ਤੇਰਾ ਫੋਨ ਆ ਗਿਆ ਨਾ, ਆਪਦੇ ਆਪ ਨੂੰ ਸੋਚ ਲਈ, ਇਹਦਾ ਇੰਜਾਮ ਕੀ ਹੋਊਗਾ ਉਹ ਮੈਨੂੰ ਵੀ ਨਹੀਂ ਪਤਾ। ਸੁਣ ਗਿਆ ਵੀਰੇ? ਮਾਰਨਾ ਆਹੀ ਹੱਥਾਂ ਨਾਲ ਪਾ ਲਿਆ ਮੈਂ ਤੈਨੂੰ, ਇਹ ਹੱਥ ਕਿਵੇਂ ਚੱਕ ਸਕਦਾ ਮੇਰੇ ਦੇ ਉੱਤੇ? ਨਾਲੇ ਗੱਲ ਸੁਣ ਲਿਆ ਕੁੜੀਏ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ, ਤੈਨੂੰ ਇਹ ਤਾਂ ਪਤਾ ਨਾ ਕਿਹੜੇ ਹਾਲਾਤਾਂ 'ਚੋਂ ਕੱਢ ਕੇ ਪੜ੍ਹਾਇਆ ਮੈਂ ਤੈਨੂੰ, ਇਹ ਘਰ ਨੂੰ ਕਿੱਥੋਂ ਲੈ ਕੇ ਮੈਂ ਕਿੱਥੇ ਤੱਕ ਲੈ ਆਇਆ, ਅਤੇ ਤੂੰ ਬਸ ਲੈ ਕਰ ਲੈ ਐਸ਼ ਕਿਹੜੀ ਕਰਨੀ ਹੈ ਤੈਂ? ਨਹੀਂ ਵੀਰੇ। ਉਹ ਬਸ ਚੁੱਪ ਕਰ ਜਾ, ਇਹ ਤੇਰਾ ਗਲਤੀ ਨਹੀਂ ਹੈਗੀ ਕੋਈ, ਤੇਰਾ ਦਿਮਾਗ ਨਾ ਤੇਰੀ ਉਹ ਦੋਸਤ ਨੇ, ਤੇਰੀ ਦੋਸਤ ਨੇ ਘੁਮਾਤਾ। ਮੈਂ ਚੁੱਪ, ਮਰਜ਼ੀ ਕਰ ਲਓ ਇਹਨਾਂ ਵਾਸਤੇ। ਹਾਂ ਦੱਸ, ਕਾਹਤੋਂ ਬੁਲਾਇਆ ਮੈਨੂੰ ਇੱਥੇ ਫੋਨ ਕਰਕੇ? ਤੇਰਾ ਤਾਂ ਮਸਲਾ ਹੱਲ ਹੋ ਗਿਆ, ਪਰ ਮੇਰਾ ਤਾਂ ਰਹਿ ਗਿਆ ਯਾਰ। ਰਹਿ ਗਿਆ ਕਿਉਂ, ਕੀ ਹੋਇਆ? ਬਾੜਾ ਹੀ ਦੇਸੀ ਜਵਾ, ਜਦ ਵੀ ਕੋਲ ਜਾਂਦੀ ਹੈ ਥੱਪੜ ਮਾਰ ਦਿੰਦਾ। ਕੀ ਥੱਪੜ ਮਾਰ ਦਿੰਦਾ? ਉਹ ਮੈਨੂੰ ਤਾਂ ਇੱਥੇ ਹਾਸੀ ਆਉਂਦੀ ਆ, ਅਤੇ ਤੂੰ ਥੱਪੜ ਖਾ ਕੇ ਮੁੜੇ ਆਉਣੀ ਹੈ? ਓਏ ਤੂੰ ਨਹੀਂ ਜਾਣਦੀ ਵੀ ਔਰਤ ਦੇ ਹੱਥ 'ਚ ਕੀ ਕੀ ਸ਼ਕਤੀਆਂ ਨੇ। ਵੀ ਆ ਜਿਹੜਾ ਸਾਰਾ ਸਮਾਜ ਹੈ ਨਾ, ਕੁੜੀ ਦੀ ਸੁਣਦਾ ਹੈ। ਆ ਜਿਹੜੇ ਮੁੰਡਾ ਅਤੇ ਆਸ਼ਕ ਨਹੀਂ ਖੜੇ ਹੁੰਦੇ, ਭੂੜ ਆਸ਼ਕ, ਉਹ ਜਿਹੜੇ ਆਪ ਛੇੜਦੇ ਨੇ ਕੁੜੀਆਂ ਨੂੰ, ਜੇ ਕੋਈ ਬਗਾਨਾ ਬੰਦਾ ਕੁਛ ਕਹਿ ਜੇ ਤਾਂ ਸਾਲ ਹੀ ਇਕੱਠੇ ਹੋ ਜਾਂਦੇ ਨੇ ਵੀ ਕੁੱਟੋ ਕੁੱਟੋ ਸਲੇ ਨੂੰ। ਆਪਣੇ ਪਿੰਡ ਦੀ ਧੀ ਭੈਣ ਨੂੰ ਛੇੜੀ ਜਾਂਦਾ ਹੈ। ਨਾਲੇ ਤੈਨੂੰ ਕੀ ਗੱਲ ਦੱਸਾਂ ਮੈਂ, ਤੂੰ ਤਾਂ ਜਮੀ ਡੈਡਾ ਤਰ੍ਹਾਂ ਇਹ ਨਹੀਂ ਕਿਸੇ ਕੰਮ ਦਾ। ਕਿਉਂ, ਮੇਰੇ ਦਿਮਾਗ ਨੂੰ ਕੀ ਹੈ? ਕੋਈ ਨਾ ਮਾੜਾ ਮੋਟਾ ਵਰਤ ਲੈ ਕਿਤੇ, ਅੱਜ ਕੱਲ੍ਹ ਤਾਂ ਪਹਿਲਾਂ ਔਰਤਾਂ ਦੀ ਸੁਣੀ ਜਾਂਦੀ ਹੈ, ਇਹਨੂੰ ਲੈ ਲੈ ਕਿਤੇ ਤੂੰ ਮਾੜਾ ਮੋਟਾ ਕੰਮ। ਤੂੰ ਕਹਿਣਾ ਕੀ ਚਾਹੁੰਦਾ ਹੈ, ਸਾਫ ਸਾਫ ਦੱਸ ਯਾਰ। ਕਹਿਣਾ ਤਾਂ ਮੈਂ ਤੈਨੂੰ ਇਹੀ ਚਾਹੁੰਦਾ ਹੈ ਵੀ ਪਾਉਂਦੇ ਨਾ ਕੋਈ ਸਕੀਮ ਅਤੇ ਕਰ ਲਾ ਆਪਦੇ ਬਸ 'ਚ। ਮਤਲਬ ਕੀ ਹੈ ਤੇਰਾ? ਮਤਲਬ ਦੱਸਾਂ ਤੈਨੂੰ, ਘਰ ਕਰਨ ਇੱਧਰ ਦੱਸ। ਅੱਛਾ, ਹਾਏ, ਵੈਸੇ ਤਾਂ ਜਿੰਨਾ ਦੇਖਣ ਨੂੰ ਭੋਲਾ ਉਹਨਾਂ ਹੈ ਨਹੀਂ, ਸਲਾਹ ਤਾਂ ਤੂੰ ਕਹਿਣ ਦਿੱਤੀ ਹੈ, ਭੁੱਖ ਤਾਂ ਮੈਨੂੰ ਬੜੀ ਹੈ। ਅੱਛਾ, ਭੁੱਖ ਤਾਂ ਮੈਨੂੰ ਵੀ ਬਹੁਤ ਲੱਗੀ ਹੈ, ਬਣਾ ਲਾ ਦੋ ਕੱਪ ਚਾਹ ਦੇ।
ਚੱਲ ਠੀਕ ਆ ਤੂੰ ਬੈਠ ਲੈ ਕੇ ਆਉਂਦੀ ਹਾਂ ਗੱਡੀ ਕੁਛ ਵੀਰੇ ਮੈਂ ਚੱਲੀ ਹੈਗੀ ਤੁਹਾਡੀ ਰੋਟੀ ਬਣੀ ਹੋਈ ਹੈ ਖਾ ਲਿਓ ਕਿੱਥੇ ਚੱਲੀ ਹੈ ਤੂੰ ਵੀਰੇ ਕਾਲਜ ਚੱਲੀ ਹਾਂ ਕਾਲਜ ਚੱਲੀ ਹੈ ਅਬ ਬੈਗ ਇੱਥੇ ਧਰ ਦਿਓ ਚੁੱਪ ਕਰਕੇ ਕੋਈ ਕਾਲਜ ਨਹੀਂ ਜਾਣਾ ਤਾਂ ਪਰ ਵੀਰੇ ਮੇਰੀ ਪੜ੍ਹਾਈ ਖਾਦੀ ਪੜ੍ਹਾਈ ਕਰ ਲਈਆਂ ਪੜ੍ਹਾਈਆਂ ਤਾਂ ਬਣ ਗਈ ਬਹੁਤ ਵੱਡੀ ਅਫਸਰ ਤੂੰ ਵੀਰੇ ਐਂ ਨਾ ਕਰ ਮੇਰੀ ਪੜ੍ਹਾਈ ਖਰਾਬ ਹੋ ਜੂਗੀ ਹੋ ਜੂਗੀ ਪੜ੍ਹਾਈ ਖਰਾਬ ਜਿਹੜਾ ਨਾਮ ਸਾਡਾ ਖਰਾਬ ਹੋਊਗਾ ਉਹ ਵੀਰੇ ਗਲਤੀ ਹੋ ਗਈ ਬਸ ਇਹ ਗਲਤੀ ਹੈ ਨਾ ਅੱਗੇ ਜਾ ਕੇ ਪਛਤਾਵੇ ਬਣ ਜਾਂਦੀਆਂ ਨੇ ਵੀਰੇ ਫੇਰ ਨਹੀਂ ਕਰਦੀ ਤੈਨੂੰ ਕਿਹਾ ਨਾ ਕੁੜੀਏ ਕਿਉਂ ਦਿਮਾਗ ਖਰਾਬ ਕੀਤਾ ਤੈਂ ਜਾਂ ਕੰਮ ਕਰ ਲੈ ਇਹ ਗਲਤੀ ਕੰਮ ਕਿਹੜਾ ਕਰਨ ਦਿੰਦੇ ਨੇ ਇਹ ਕਿਹਦਾ ਨੰਬਰ ਹੈ ਹੈਲੋ ਹੈਲੋ ਸ਼ਿਵ ਕੌਣ ਮੈਂ ਮਾਹੀ ਮੈਨੂੰ ਫੋਨ ਕਿਉਂ ਕੀਤਾ ਤੂੰ ਯਾਰ ਮੈਂ ਮੇਰੀ ਗੱਲ ਸੁਣ ਤੂੰ ਘਰ ਆਈ ਮੈਂ ਘਰ ਵੀ ਤੇਰੀ ਬੇਇੱਜ਼ਤੀ ਕੀਤੀ ਹੈ ਤੂੰ ਯਾਰ ਮੇਰਾ ਕਿਉਂ ਦਿਮਾਗ ਖਰਾਬ ਕੀਤਾ ਦੇਖ ਕੁੜੀਏ ਮੈਂ ਕੋਈ ਧਿਆਨ ਨਹੀਂ ਦੇ ਸਕਦਾ ਤੇਰੇ 'ਤੇ ਠੀਕ ਹੈ ਮੇਰੀ ਜ਼ਿੰਦਗੀ ਦੇ ਮਸਲੇ ਹੋਰ ਨੇ ਠੀਕ ਹੈ ਨਾ ਉਹ ਤਾਂ ਗੱਲ ਠੀਕ ਹੈ ਸ਼ਿਵ ਬਟ ਪਲੀਜ਼ ਸ਼ਿਵ ਮੈਨੂੰ ਤੇਰੀ ਹੈਲਪ ਦੀ ਬਹੁਤ ਜ਼ਿਆਦਾ ਲੋੜ ਆ ਜਿਹੜਾ ਹਰਮਨ ਦੇ ਮੁੰਡਾ ਪਿੱਛੇ ਗੇੜੇ ਮਾਰੀ ਜਾਂਦਾ ਸੀ ਉਹ ਮੇਰੇ ਘਰ ਦੇ ਮੂਹਰੇ ਵੀ ਆ ਗਿਆ ਵਾ ਬਾਰ ਬਾਰ ਦਰਵਾਜ਼ੇ ਖੜਕਾਈ ਜਾ ਰਿਹਾ ਅੱਜ ਤਾਂ ਮੇਰੇ ਘਰ ਦੇ ਵੀ ਨਹੀਂ ਇੱਥੇ ਹੈਗੇ ਪਲੀਜ਼ ਮੈਨੂੰ ਤੇਰੀ ਬਹੁਤ ਜ਼ਿਆਦਾ ਲੋੜ ਆ ਪਲੀਜ਼ ਆ ਜਾ ਪਲੀਜ਼ ਹੈਲਪ ਮੀ ਚੱਲ ਮੈਂ ਆਉਣਾ ਉਹਦੇ ਨਾਲ ਵੀ ਸਾਲਾ ਪੁਰਾਣਾ ਹਿਸਾਬ ਬਾਕੀ ਹੈ ਆਉਣਾ ਚੱਲ ਮੈਂ ਤੁਸੀਂ ਖੜੇ ਕਰ ਤੂੰ ਬੈਠ ਜਾਓ ਨਹੀਂ ਮੈਂ ਠੀਕ ਹਾਂ ਨਹੀਂ ਚੰਗਾ ਨਹੀਂ ਲੱਗਦਾ ਤੁਸੀਂ ਯਾਰ ਤੂੰ ਮੇਰੀ ਗੱਲ ਸੁਣ ਦੇਖ ਮੈਂ ਇੱਥੇ ਬੈਠਣ ਖੜਨ ਨਹੀਂ ਆਇਆ ਮੈਨੂੰ ਉਹ ਬੰਦਾ ਕਿਤੇ ਨਹੀਂ ਮਿਲਿਆ ਠੀਕ ਹੈ ਮੈਂ ਸਾਰੇ ਕਿਤੇ ਰਾਊਂਡ ਮਾਰ ਲਏ ਹੈ ਨਾ ਅਤੇ ਲੈ ਕੋਈ ਜੇ ਫੋਟੋ ਹੈ ਤਾਂ ਮੈਨੂੰ ਫੋਟੋ ਦਿਖਾ ਦੇ ਮੈਂ ਬਹੁਤ ਦੁਖੀ ਹਾਂ ਉਹ ਬੰਦੇ ਤੋਂ ਉਹ ਤਾਂ ਮੈਂ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ ਸਾਰੀ ਗੱਲ ਬਾਅਦ 'ਚ ਦੱਸਦੀ ਤੁਸੀਂ ਬੈਠੋ ਇੰਨੀ ਦੂਰੋਂ ਥੱਕੇ ਆਏ ਹੋ ਬੈਠੋ ਤਾਂ ਸਹੀ ਪਲੀਜ਼ ਨਾਲੇ ਆਹ ਪਾਣੀ ਪੀ ਲਓ ਪਲੀਜ਼ ਤੁਸੀਂ ਬੈਠੋ ਮੈਂ ਚਾਹ ਲੈ ਕੇ ਆਉਂਦੀ ਹਾਂ ਤੁਹਾਡੇ ਲਈ ਚਾਹ ਨਹੀਂ ਮੈਂ ਪੀਣੀ ਮੈਂ ਲੇਟ ਹੋਊਂਗਾ ਮੈਂ ਜਾਣਾ ਪਲੀਜ਼ ਜਿਹਦੇ ਤਾਂ ਛੱਡ ਦਿਓ ਯਾਰ ਬਸ ਬੈਠੋ ਮੈਂ ਆ ਰਹੀ ਹਾਂ ਦੋ ਮਿੰਟ ਦਾ ਕੰਮ ਆ ਚੱਕਰ ਆ ਰਹੇ ਨੇ ਮੈਂ ਜਾਣਾ ਮਾਹੀ ਇਹ ਕੀ ਕਰ ਰਹੇ ਤੂੰ ਪਲੀਜ਼ ਐਕਚੁਅਲ ਕੀ ਗੱਲ ਹੋ ਗਈ ਮਾਹੀ ਕਿਉਂ ਰੋਈ ਜਾਂਦੀ ਹੈਗੀ ਰੋਣਾ ਤਾਂ ਸਗੋਂ ਮੈਨੂੰ ਚਾਹੀਦਾ ਤੇਰੀ ਦਿੱਤੀ ਸਲਾਹ ਕਰਕੇ ਮੈਨੂੰ ਵੀਰੇ ਨੇ ਪੜ੍ਹਨੋਂ ਵੀ ਹਟਾ ਲਿਆ ਅਤੇ ਤੇਰੇ ਨਾਲ ਗੱਲ ਕਰਨੋਂ ਵੀ ਗਈ ਮੈਂ ਨਹੀਂ ਸੋਚਿਆ ਸੀ ਕਿ ਤੇਰਾ ਭਰਾ ਮੇਰੇ ਨਾਲ ਇਸ ਹੱਦ ਤੱਕ ਜਾਊਗਾ ਤੁਹਾਨੂੰ ਆਪਦੇ ਘਰਦੇ ਵਾਂਗੂ ਸਮਝਿਆ ਸੀ ਮੇਰਾ ਕੋਈ ਭਰਾ ਨਹੀਂ ਸੀ ਤੇਰੇ ਭਰਾ ਨੂੰ ਮੈਂ ਆਪਦਾ ਭਰਾ ਸਮਝਿਆ ਸੀ ਪਰ ਮੈਨੂੰ ਨਹੀਂ ਪਤਾ ਸੀ ਕਿ ਤੇਰਾ ਭਰਾ ਮੇਰੇ ਨਾਲ ਇਹ ਸਭ ਕਰੂਗਾ ਤੂੰ ਖੁਦ ਦੇਖ ਵੀਡੀਓ ਕੀ ਕਰਤਾ ਮੇਰੇ ਭਰਾ ਨੇ ਆਹ ਦੇਖ ਕੀ ਕੀਤਾ ਮੇਰਾ ਭਰਾ ਆਹ ਸਭ ਕਰਦਾ ਫਿਰਦਾ ਛੀ ਨਫ਼ਰਤ ਹੁੰਦੀ ਹੈ ਮੈਨੂੰ ਆਪਣੇ ਭਰਾ ਤੋਂ ਆਪਦੀ ਭੈਣ ਦੀ ਇੱਜ਼ਤ ਇੱਜ਼ਤ ਦੂਜਿਆਂ ਦੀ ਇੱਜ਼ਤ ਰੋਲਦਾ ਫਿਰਦਾ ਮੈਨੂੰ ਤਾਂ ਵੀਰੇ ਤੂੰ ਆਹ ਸਭ ਕਰਨ ਤੋਂ ਰੋਕਦਾ ਸੀ ਪਰ ਆਪ ਤੂੰ ਇਸ ਹੱਦ ਤੱਕ ਡਿੱਗ ਗਿਆ ਮੈਂ ਤੇਰੀ ਇਸ ਗਲਤੀ ਲਈ ਤੈਨੂੰ ਕਦੇ ਮਾਫ਼ ਨਹੀਂ ਕਰੂੰਗੀ
माही तू रुकेंगी ना मेरे को अज आह सब देख के तू की सोच रही कि मैं इतने रुका कदे भी नहीं माही ये मैं तो माफ़ी मंगती हाँ मैं माफ़ कर दे मेरे भरा की गलती माफ़ कर दे तेरा कोई कसूर नहीं सी चल कोई ना तेरे भरा का कसूर आ बट पर मैं इतने रह नहीं सकती प्लीज़ मैं जान दे चंगा माही मेरा भरा इस हद तक डिग गया सोच भी नहीं सकती सी मैं भीरे इतों मैं उम्मीद नहीं सी कीती रोई चल बैठी हूँ मैनू भी माही रंधावा कहते ने जेड़ी चीज चाह ओही हासिल कर लेनी है सिद्धी उंगलियों चाहे टेढ़ी क्यों ना करनी पवे हरमन पानी लेके दई पानी मेरा जी करदा बिरे मैं तेनू जहर दे दा ये की बोल रही है तू की बोल रही है ना मैं तो एक अपने दोस्त नाल माड़ी जी फोन ते गल ही कीती सी ते तू मेनू पढ़नो हटा लिया आप तू बिरे की करदा फिरदा की करता मैं माही आई सी मेनू सारा कुछ दसता माही ने की कहंदी सी ओ बिरे तेरी भैन दी इज्जत होगी दूजे दी भैन दी इज्जत तू मिट्टी च रोलदा फिरदा कुड़िया की बोली है नी ये तू जो भी कह रही है सच कह रही है बिरे माही दे घरे गया सी ना तू उन्हें हाँ। मैनू तेरी वीडियो सारी दिखाती बिरे मैनू तेथो ना आ उम्मीद नहीं सी अज तू माही नाल आ सब कुछ कर दे कल तू मेरे नाल भी ये की कह रही है तू हाथ नाल आ बिरे मैनू नफरत हुंदी है मैनू तेरे तो हुण तां मैनू तेरे तो डर लगदा मेरी गल तो सुन बस बस करता बदनाम करती भी क्यों ना तू होर कर भी की सकती सी जो हुण बदनाम कर ही दिता क्यों ना फिर बुले भी लुटे जाने लाभ निकलिया ये तो काम ही आसान करता कली भैन की डर सी ना वो भी निकल गया हेलो हाँ जी माही किवें तो ठीक हाँ यार जे तू घर आना सी तो दस तो दें मैं तेन ब्याह की लै आ है तो यह तो आके पवाड़ी पाते यार हो गया ओ मारी जांदी है मेरी भैन बैठी घरे नलियां ओ तू बाकी गल्लां छड मेरी गल दा ध्यान नाल सुन ते ओते अमल भी करी देख भैन नूं तां मैं भेजदा मासी कोले ठीक है ते करे मैं कर लईयां ते बस फिर बाकी तां तू सियाणी है पता की गल है ओदे तां मैं नशे च सी समझ की ना चल ठीक है फिर आ जी वेट कर दा मैं तेरी आओ आओ वेलकम ਇਹਨੇ ਡੈਕੋਰੇਸ਼ਨ ਕਿਹੜੇ ਲਈ ਆਫ ਕੋਰਸ ਤੇਰੇ ਲਈ ਤੂੰ ਕਹੇਂਗੀ ਹੈ ਨਾ ਆ ਦੇਸੀ ਜਾਂ ਅੰਗਰੇਜ਼ੀ ਕਿੱਥੋਂ ਸਿੱਖ ਲਈ ਇੰਨੀ ਕੁ ਤਾਂ ਮੈਨੂੰ ਆਉਂਦੀ ਹੈ ਆਖਿਰਕਾਰ ਵੈਸੇ ਤੂੰ ਮੰਨ ਹੀ ਗਿਆ ਖੜ ਜਾ ਐਡੀ ਕਾਲੀ ਕਾਦੀ ਮੰਨਣਾ ਤਾਂ ਹੈਗਾ ਸੀ ਪਰ ਤੂੰ ਧੋਖਾ ਕਰ ਗਈ ਧੋਖਾ ਮੈਂ ਕੀ ਕੀਤਾ ਕੀ ਨਹੀਂ ਕੀਤਾ ਤੈਂ ਆਪਦੇ ਮਨਸੂਬੇ ਕਾਮਯਾਬ ਵੀ ਕਰ ਲਏ ਅਤੇ ਮੈਂ ਉਸਦੇ ਨਸ਼ੇ 'ਚ ਬਹੁਤ ਕੱਚੀ ਗੱਲ ਹੈ ਤੇਰੀ ਅਤੇ ਉੱਪਰੋਂ ਵੀਡੀਓ ਬਣਾ ਲਈ ਉਹ ਵੀਡੀਓ ਤਾਂ ਮਨ ਪਰਚਾਵੇ ਵਾਸਤੇ ਬਣਦੀ ਹੁੰਦੀ ਹੈ ਅਤੇ ਮੇਰਾ ਨੰਬਰ ਹੈਗਾ ਸੀ ਮੈਨੂੰ ਤਾਂ ਤੂੰ ਸੈਂਡ ਕਰਦੀ ਕੰਮ ਲਈਏ ਤੂੰ ਕੀ ਕੀਤਾ ਸਭ ਤੋਂ ਘਟੀਆ ਕੰਮ
आ के हरमन नूं दिखाती ते ओह पिट पटेऊआ पा के बह गई भी पता नहीं की मैं पाप करता हुंदा कोई पर इह खिंडा पुन्न दा काम है ना चलो ओह तां छड्डो सॉरी आ दीदी ਉਹ ਕਰ ਜਾ ਬੈਠ ਪੈਂਦਾ ਇੱਥੇ ਲੱਤਾਂ ਰੱਖ ਉੱਪਰ ਅਤੇ ਇੱਕ ਗੱਲ ਦੱਸ ਵੀ ਉੱਥੇ ਤੂੰ ਸਾਰਾ ਕੁਝ ਜਿਹੜਾ ਕੀਤਾ ਸੀ ਹੈ ਨਾ ਕੀਤਾ ਕਿਵੇਂ ਸਾਰੀ ਗੱਲ ਸੱਚ ਸੱਚ ਦੱਸ ਕਿਉਂਕਿ ਮੈਂ ਤਾਂ ਨਸ਼ੇ 'ਚ ਸੀ ਮੈਨੂੰ ਤਾਂ ਪਤਾ ਨਹੀਂ ਲੱਗਿਆ ਕੀ ਹੋ ਗਿਆ ਉਸ ਦਿਨ ਹੋਸ਼ 'ਚ ਹੁੰਦਾ ਨਾ ਤਾਂ ਇੱਛਾ ਕਦੀ ਪੂਰੀ ਨਾ ਹੋਣ ਦਿੰਦਾ ਤੂੰ ਅੱਛਾ ਫਿਰ ਤੂੰ ਕੀ ਕੀਤਾ ਫਿਰ ਮੈਂ ਪਾਣੀ ਦੇ ਵਿੱਚ ਨਸ਼ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ ਨਸ਼ੇ ਦੀਆਂ ਜਾਂ ਨੀਂਦ ਦੀਆਂ ਕਿ ਦੋਨੋਂ ਹੀ ਨੀਂਦ ਦੀਆਂ ਅੱਛਾ ਤਾਂ ਹੀ ਮੈਂ ਫਿਰ ਸੌਂ ਗਿਆ ਅਤੇ ਤੂੰ ਆਪਦੇ ਮਨਸੂਬੇ 'ਚ ਕਾਮਯਾਬ ਹੋ ਗਈ ਕੀ ਬਾਤ ਹੈ ਪਰ ਇੱਕ ਗੱਲ ਤਾਂ ਦੱਸ ਤੇ ਵੀਡੀਓ ਕਿਉਂ ਬਣਾਈ ਵੀਡੀਓ ਇਸ ਕਰਕੇ ਮੈਂ ਬਣਾਈ ਸੀ ਕਿਉਂਕਿ ਤੂੰ ਮੈਨੂੰ ਥੱਪੜ ਮਾਰਿਆ ਸੀ ਓਕੇ ਫਿਰ ਉਹ ਥੱਪੜ ਦਾ ਬਦਲਾ ਵੀਡੀਓ ਨਾਲ ਲੈ ਲਿਆ ਮੈਨੂੰ ਗੁੱਸਾ ਸੀ ਤੇਰੇ ਗੁੱਸੇ ਨੇ ਨਾ ਮੇਰੀ ਭੈਣ ਲਵਾਤੀ ਵਿਚਾਰੀ ਪਿੱਟੀ ਜਾਵੇ ਵੀਰੇ ਤੂੰ ਐਵੇਂ ਕਿਵੇਂ ਕਰ ਸਕਦਾ ਹੈ ਵੀਰੇ ਤੂੰ ਐਵੇਂ ਕਿਵੇਂ ਕਰ ਸਕਦਾ ਹੈ ਕਰੇ ਵੀ ਕੀ ਇੱਕ ਭੈਣ ਤਾਂ ਹੀ ਕਰੂਗੀ ਨਾ ਚੱਲ ਛੱਡ ਦੇਖ ਮੈਂ ਤੇਰੇ ਥੱਪੜ ਮਾਰਿਆ ਅਤੇ ਉਹਦਾ ਬਦਲਾ ਮੈਨੂੰ ਨਸ਼ਾ ਪਿਆ ਕੇ ਮੇਰੀ ਵੀਡੀਓ ਬਣਾ ਕੇ ਲੈ ਲਿਆ ਆਹੀ ਹੋਇਆ ਨਾ ਚੱਲ ਤੂੰ ਹੁਣ ਮੈਨੂੰ ਇਹ ਦੱਸ ਉਹ ਮੰਨ ਤਾਂ ਜਾ ਆਈ ਹੋਇਆ ਸੌਰੀ ਉਸ ਲਈ ਉਹ ਚੱਲ ਛੱਡ ਹੋਇਆ ਤਾਂ ਆਈ ਹੈ ਨਾ ਅਤੇ ਹੁਣ ਤੂੰ ਮੈਨੂੰ ਇਹ ਦੱਸ ਉਹ ਤਾਂ ਕਰ ਰਫਾ ਦਫਾ ਸਾਰਾ ਕੇਸ ਠੀਕ ਹੈ ਹੁਣ ਕੀ ਸਲਾਹ ਹੈ ਹੁਣ ਆਪਾਂ ਦੋਨੇ ਇੱਕ ਉਹਦੇ ਲਈ ਸੌਰੀ ਪਿੱਛੇ ਜੋ ਵੀ ਹੋ ਗਿਆ ਯਾਰ ਛੱਡ ਨਾ ਕਿਹਾ ਨਾ ਤੈਨੂੰ ਹੁਣ ਤਾਂ ਅਸੀਂ ਇੱਕ ਖੜ ਤਾਂ ਜਾ ਠੰਡੀ ਕਾਲੀ ਕਾਹਦੀ ਹੈ ਤੇਰੇ ਵਾਸਤੇ ਇੱਕ ਬਹੁਤ ਜ਼ਿਆਦਾ ਸੋਹਣਾ ਨਾ ਸਰਪ੍ਰਾਈਜ਼ ਹੈ ਮੇਰੇ ਕੋਲ ਸਰਪ੍ਰਾਈਜ਼ ਹਾਂ ਸੱਚੀ ਭੁੱਖੀ ਹੈ ਨਾ ਤੂੰ ਸਰਪ੍ਰਾਈਜ਼ ਦੀ ਬਹੁਤ ਜ਼ਿਆਦਾ ਇਹ ਭੁੱਖ ਮੈਂ ਤੇਰੀ ਹੁਣੀ ਖਤਮ ਕਰ ਦੇਣਾ ਲੈ ਮੇਰੇ ਨਾਲ ਕਾਊਂਟਿੰਗ ਕਰ ਇੱਕ ਦੋ ਦੋ ਤਿੰਨ ਤਿੰਨ ਦੇਖ ਉੱਧਰ ਵਾਹ ਵਾਹ ਮਾਹੀ ਵਾਹ ਤੂੰ ਕੁੜੀ ਨਹੀਂ ਕੁੜੀ ਦੇ ਰੂਪ ਦੇ ਵਿੱਚ ਇੱਕ ਇੱਛਾਧਾਰੀ ਨਾਗਿਨ ਹੈ ਜੋ ਕੁੜੀਆਂ ਦੇ ਨਾਮ 'ਤੇ ਕਲੰਕ ਹੈ ਮੈਂ ਤੈਨੂੰ ਆਪਣੇ ਇੱਕ ਦੋਸਤ ਮੰਨਿਆ ਸੀ ਪਰ ਤੂੰ ਦੋਸਤ ਕਹਿਲਾਉਣ ਦੇ ਲਾਇਕ ਨਹੀਂ ਹਾਂ ਸੱਚ ਦੋਸਤ ਵੀ ਮੈਂ ਤੈਨੂੰ ਕਿਵੇਂ ਕਹਾਂ ਤੈਨੂੰ ਤਾਂ ਕਿਸੇ ਰਿਸ਼ਤੇ ਦੀ ਕਦਰ ਹੀ ਨਹੀਂ ਹਰ ਰਿਸ਼ਤੇ ਦਾ ਮਜ਼ਾਕ ਬਣਾ ਕੇ ਰੱਖਤਾ ਮਾਹੀ ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਭੈਣ ਕਾਹਦਾ ਮਜ਼ਾਕ ਬਣਾ ਕੇ ਰੱਖਤਾ ਕਿਹਦੇ ਮੂਹਰੇ ਰਿਸ਼ਤਿਆਂ ਦੀ ਬੀਣ ਵਜਾਉਣ ਲੱਗੀ ਇਹਦੇ ਮੂਹਰੇ ਮੇਰੀ ਗੱਲ ਸੁਣ ਤੇਰੀ ਇਹ ਦੋਸਤ ਸੀ ਨਾ ਅਤੇ ਮੈਂ ਇਹਨੂੰ ਕੀ ਸਮਝਿਆ ਸੀ ਆਪਦੀ ਭੈਣ ਇਹ ਉਦੋਂ ਵੀ ਮੇਰੇ ਨਾਲ ਗਲਤ ਰਿਸ਼ਤਾ ਬਣਾਉਣਾ ਚਾਹੁੰਦੀ ਸੀ ਹੁਣ ਕੀ ਬੋਲਾਂ ਮੈਂ ਆਪਦੀ ਭੈਣ ਦੇ ਸਾਹਮਣੇ ਪਰ ਮੈਂ ਉਦੋਂ ਨਾ ਚੁੱਪ ਰਿਹਾ ਤੇਰੇ ਸਾਹਮਣੇ ਬੋਲ ਕੇ ਨਹੀਂ ਦਿੱਤਾ ਠੀਕ ਹੈ ਪਰ ਫਿਰ ਇਹਨੇ ਕੀ ਕੀਤਾ ਫਿਰ ਇਹਨੇ ਗੇਮ ਚਲਾਈ ਉਹ ਤੂੰ ਸਾਰੇ ਆਪਦੇ ਕੰਨੀ ਸੁਣੇ ਲਈ ਤਾਂ ਹੀ ਮੈਂ ਇਹਨੂੰ ਇੱਥੇ ਬੁਲਾਇਆ ਤਾਂ ਹੀ ਇਹਨੂੰ ਸਾਰਾ ਕੁਛ ਇਹਦੇ ਮੂੰਹ 'ਚ ਹੀ ਉਗਲਵਾਇਆ ਅਤੇ ਤੇਰੇ ਕੰਨਾਂ 'ਚ ਪੁਆਇਆ ਠੀਕ ਹੈ ਕਿਉਂਕਿ ਜੇ ਮੈਂ ਤੇਰੇ ਸਾਹਮਣੇ ਜਿੰਨੀ ਮਰਜ਼ੀ ਸਫਾਈ ਦੇ ਦਿੰਦਾ ਕਿਉਂਕਿ ਆਪਣੇ ਸਮਾਜ ਦੇ ਵਿੱਚ ਮੁੰਡੇ ਨੂੰ ਗਲਤ ਕਹਿੰਦੇ ਨੇ ਨਾ ਪਰ ਹਮੇਸ਼ਾ ਮੁੰਡਾ ਗਲਤ ਨਹੀਂ ਹੁੰਦਾ ਬਹੁਤ ਇਹੋ ਜਿਹੀਆਂ ਕੁੜੀਆਂ ਨੇ ਜਿਹੜੀਆਂ ਮੁੰਡਿਆਂ ਦਾ ਨਜਾਇਜ਼ ਫਾਇਦਾ ਚੱਕਦੀਆਂ ਨੇ ਕਿਉਂਕਿ ਆਪਣੇ ਕਾਨੂੰਨ 'ਚ ਤਾਂ ਇੱਕ ਕਾਨੂੰਨ ਐਵੇਂ ਦਾ ਬਣ ਗਿਆ ਨਾ ਵੀ ਹਮੇਸ਼ਾ ਬਸ ਕੁੜੀ ਦੀ ਸੁਣੀ ਜਾਊਗੀ ਕੁੜੀ ਸੱਚੀ ਹੋਵੇ ਕੁੜੀ ਝੂਠੀ ਹੋਵੇ ਕੋਈ ਮਤਲਬ ਨਹੀਂ ਕੋਈ ਸਫਾਈ ਨਹੀਂ ਇਹਨੇ ਤਾਂ ਚੱਲ ਮੇਰੇ ਨਾਲ ਐਵੇਂ ਕੀਤਾ ਪਰ ਕੁਛ ਚੀਜ਼ਾਂ ਤਾਂ ਐਵੇਂ ਦੀਆਂ ਹੁੰਦੀਆਂ ਨੇ ਇਨਵੋਲਵਮੈਂਟ ਦੋਨਾਂ ਦੀ ਹੁੰਦੀ ਹੈ ਪਰ ਬਾਅਦ 'ਚ ਮਾੜਾ ਕਿਹਨੂੰ ਕਿਹਾ ਜਾਂਦਾ ਮੁੰਡੇ ਨੂੰ ਤੂੰ ਆਪ ਸਮਝਦਾਰ ਹੈ ਠੀਕ ਹੈ ਅਤੇ ਹੱਥ ਜੋੜ ਇਹਨੂੰ ਦਫਾ ਕਰ ਆਪਣੀ ਜ਼ਿੰਦਗੀ 'ਚੋਂ ਦੇਖ ਆਪਾਂ ਰੱਬ ਤਾਂ ਹੈ ਨਹੀਂ ਵੀ ਇਹਨੂੰ ਮਾਰਦੀ ਹੈ ਠੀਕ ਹੈ ਪਰ ਮਰਿਆ ਕੀ ਇੱਕ ਵਿਸ਼ਵਾਸ ਇੱਕ ਉਹ ਰਿਸ਼ਤਾ ਜਿਹੜਾ ਇੱਕ ਸੱਚ 'ਤੇ ਕਾਇਮ ਸੀ ਠੀਕ ਹੈ ਕਿਉਂਕਿ ਦੋਸਤੀ ਸਭ ਤੋਂ ਵੱਡਾ ਰਿਸ਼ਤਾ ਹੁੰਦੀ ਹੈ ਅਤੇ ਉਹ ਸੱਚ 'ਤੇ ਹੀ ਕਾਇਮ ਹੁੰਦੀ ਹੈ ਉਹਨੂੰ ਸਬੂਤਾਂ ਦੀ ਉਹਨੂੰ ਗਵਾਹਾਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਸੱਚ ਉਹ ਹੁੰਦਾ ਜੇ ਇੱਕ ਵਾਰ ਆਪਣੇ ਮੂੰਹ 'ਚੋਂ ਨਿਕਲ ਗਿਆ ਤਾਂ ਉਹ ਸੱਚ ਹੈ ਜੇ ਇੱਕ ਰਿਸ਼ਤੇ ਨੂੰ ਸਹੀ ਸਾਬਤ ਕਰਨ ਵਾਸਤੇ ਉਹਦੇ ਸਾਹਮਣੇ ਸਬੂਤ ਹੀ ਖੜਾਉਣੇ ਪੈ ਗਏ ਫਿਰ ਉਹ ਰਿਸ਼ਤੇ ਨੂੰ ਹੱਥ ਹੋਊ ਹੈ ਮੇਰੀ ਠੀਕ ਹੈ
जोड़ हाथ तेनू जिंदगी चो दफा कर। बीरे मैं तेथों ही माफी मंगनी है, एदे करके मैं तेनू गलत समझी गई। तू आपकी जगह ते सही सी, तेरी गल हो रही है जाओ माही बाहर हो जा साडे घरों। गल सुन ते दोबारा ट्राई ना करी किसी जिंदगी च आके एडा खिलारा पाउंदी, ठीक है?